या करने वाले मोहम्मद अल्लाह जल अल्लाह जल या करने वाले मोहम्मद अल्लाह जल अल्लाह जल बे के सैयदतु निसाए आलमीन अल्लाहुम्मा सल्ली अला मोहम्मद व आलिह अरे तकबीर अल्लाह अकबर। एहसान फरमाओ एक बारी हर बंदा मतवजह होके खालिक का नाम चाहे ताकि आस पास का शोर मुक जाए। नारे तकबीर तवज्जो मेरे पास रखो भजन सिर्फ बंदे बैठे ने ऊंचा बोलो नारे तकबीर नारे रिसालत अपनी जुबान की पाकिजगी के इजाफे वास्ते अपनी इज्जत वास्ते ऊंचा बोलो नारे रिसालत नारे हैदरी ने गदीर नु याद रख रहे हैं सरकार के फरमान नु याद रख रहे हैं सुन्नत नबवी ते अमल करके हाथ बुलंद करके हलाली हरामी की पहचान हैदरी यारी अली अलैहिस्सलातु वस्सलाम खलक कायनात तमाम मोमिनीन का इस पाक जिक्र जितने कदम मोमिनीन तो क्या है जीनत वजहुल्ला तोड़े अकीदे के मुताबिक तो बेहतरीन नजर अता फरमावे वाजिब इहतराम इंतहाई वाजिब कदर उस्ताद जाकरीन सैयद जाकरीन साढ़े पीर बाबा सैयद राम शाह जी मंदिर पुत्रा समेत पर खलूस सब मातम छाया यकीनन कबूल है मालिक तौफीकात सजा फसा फरमा बस रहनो बेड़े आबाद रहनो घर जिथा जिक्र इमाम हुसैन अलैहि सलाम हुदा आकस जात बाद शरीफ नालैन में सबका जिम्मेवार ने मालिक शिफाई का मिला था फरमा मालिक हर अलीम बुली वरी लपड़न आली दी इज्जत में फौजी रखे सारे दुआओं की दुआ मालिक असी वारिस रखते हैं वारिस तरह जी रहे हैं मेरे मोलो सुन फर्जे वाले वारिस की जियारत नसीब फरमा अपने मालिक अपने वारिस अपने बादशाह के जहूर वास्ते थोड़े वजूद जितनी ताकत है सलवात मोहब्बत बड़ी सारे हजार करो अल्लाहुम्मा सल्ले अला मोहम्मद ए जेरे हजरात खड़े हो तुसी मेहरबानी फरमाओ सिर्फ किबला नु जान दी जगह दो बाकी बैठ जाओ कोई गल नहीं दे दो जगह भजन दे दियो पद दे दियो और मरो दे दे अच्छा जी यानी मैं पढ़ी जाऊँ ना बोले बोले ना बोले अरे बैजा बैठ ले बैठ भजन बह जाओ अगे तुम जगह नजर आ रही है इतनी बह जाओ मेहरबानी करो इन्हें सुरत भी नहीं डालना नारे तकबीर नारे रिसालत नारे हैदरी एक नजम थोड़ी खिदमत पेश करके चुके आना वाजिब सी उतरा औलाद मालिक इन्हों सारे सलामत रखे मेरे तो बाद ढेर इज्जतदार मौलाना मदा खान तशीफ फरमाए भाई गुलाम बस जप्पा साहब जनाबे तनवीर अलवी साहब मौला दे बेहतरीन जाकर बहुत से बुजुर्ग भी ने आमिर बासुबानी साहब भाई नहीं जग साहब कसीदे दुनिया चो और खूबसूरत खूबसूरत एक नजम थोड़ी खिदमत पेश करनी है चाचा मौला का वास्ते एक मिनट चुप कर अब बैज भाई अरे बैज और जुतियां चुके अगे ही आई जाना उतनी बंदा इन्हों की आवाज बंद होगी तो मैं पढ़ाऊंगा तुम फोन मार दो अच्छा जी बाबू जी हेलो भाई चल के पैदल मालिक उन्हें बंदे में करबला ले जाए जरा मेरी नजम चुप करके सुने बोले भी बात बाबा जी थोड़ी दुआ सबके
ਮਾਲਿਕ ਬਿਸਮਿਲ੍ਲਾਹ ਦਾ ਸਵਾਲ ਹੋਵੇ ਫਿਰ ਸਹੀ ਨਜ਼ਾ ਕੇ ਛਾ ਸਕ ਅਸੀਂ ਜਦੋਂ ਬਾਬਾ ਜਨ ਆਮੀਨ ਇਲਾਹੀ ਬੇਸ਼ੱਕ ਦਰਜਾਤ ਲੰਘਨੇ 9 ਜਨਵਰੀ ਜੀ ਇਨਸ਼ਾਅੱਲਾ ਜਲਸਾ ਹੈ ਤੇ ਮੁਲਕ ਦੇ ਨਾਮ ਔਰ ਮੈਂ ਗ੍ਰਾਮ ਜਾ ਕੇ ਨੌਕਰੀ ਦੇ ਸਨ ਅਸੀਂ ਨੌਕਰਾਂ ਔਲਾਦ ਆ ਬਾਬਾ ਜੀ ਉੱਥੋਂ ਅਸੀਂ ਮੌਜੂਦ ਹੋਣਾ ਜੇ ਮਿੰਨਤ ਕਰਨ ਲੱਗਾ ਉਹਨਾਂ ਬੰਦੇ ਵਾਸਤੇ ਜਿਹਨਾਂ ਨੂੰ ਆਪਣੇ ਮਾਲਕ ਤੇ ਯਕੀਨ ਹੈ ਭਜਨ ਇਹਨਾਂ ਨੂੰ ਛੱਡੋ ਮੇਰੇ ਪਾਸੇ ਦੇਖਣਾ ਜਿਹਨਾਂ ਨੂੰ ਯਕੀਨ ਹੈ ਕਿ ਉਹਨੇ ਇਸ ਸਾਲ ਕਰਬਲਾ ਜਾਣਾ ਹੈ ਉਹ ਮੇਰੇ ਪਾਸੇ ਵੇਖਣ ਮੈਂ ਤੁਹਾਡੇ ਮਾਤਮੇ ਦੀ ਦੁਆ ਦੇ ਸਕੇ ਬਲਕਿ ਇਸ ਸਾਲ ਮੈਂ ਅਰਬਾਈਨ ਤੇ ਮੇਰੇ ਨਾਲ ਭਾਈ ਗੁਲਾਮ ਬਸ ਜੱਪਾ ਸਾਹਿਬ ਵੀ ਸਨ ਜਿਹੜਾ ਅਸੀਂ ਸਫ਼ਰ ਕੀਤਾ ਨਾ ਨਜ਼ਫ ਤੋਂ ਪੈਦਲ ਕਰਬਲਾ ਉਸ ਰਸਤੇ 'ਚ ਤੁਰਦੇ ਜਿਹੜਾ ਮੰਜ਼ਰ ਮੈਂ ਮਹਿਸੂਸ ਕੀਤਾ ਉਹ ਤੁਹਾਨੂੰ ਦੱਸਣ ਲੱਗਾ ਅਗਰ ਤੁਹਾਡਾ ਅਕੀਦਾ ਮੇਰੇ ਨਾਲ ਸਾਥ ਦੇਵੇ ਤੇ ਇਤਨਾ ਬੋਲਣਾ ਕਿ ਜਿਤਨਾ ਉੱਚੀ ਤੁਸੀਂ ਬੋਲੋ ਉਤਨੀ ਜਲਦੀ ਮਾਲਿਕ ਤੁਹਾਨੂੰ ਕਰਬਲਾ ਬੁਲਾਉਣਾ ਚਲ ਕੇ ਪੈਦਲ ਵਫਾ ਕੋ ਦੇਖਾ ਹੈ ਚਲ ਕੇ ਪੈਦਲ ਵਫਾ ਕੋ ਦੇਖਾ ਹੈ ਮੈਨੇ ਪਤਾ ਨਹੀਂ ਕਿਤਨੇ ਬੰਦੇ ਖੈਰਾਤ ਦੇ ਨੇ ਮੁਲਕ ਪਾਕਿਸਤਾਨ ਦਾ ਇੱਕ ਪੂਰਾ ਇਜਤਮਾ ਇਕੱਠਾ ਇੱਥੇ ਮਾਲਿਕ ਭਗਤਾਂ ਨੂੰ ਸਲਾਮਤ ਰੱਖੇ ਸ਼ੇਰ ਜਿਹੜਾ ਪੜ੍ਹ ਰਿਹਾ ਇਹਨਾਂ ਨੂੰ ਛੱਡੋ ਮੈਂ ਤੁਹਾਡੇ ਵਾਸਤੇ ਸ਼ੇਰ ਪੜ੍ਹ ਰਿਹਾ ਵੇਖੋ ਮੇਰੇ ਵਾਸਤੇ ਜਦੋਂ ਅਸੀਂ ਸਫ਼ਰ ਕੀਤਾ ਪੈਦਲ ਤੁਰੇ ਹਾਂ ਉਸ ਰਸਤੇ 'ਚ ਮੈਂ ਮੰਜ਼ਰ ਵੇਖਿਆ ਮੰਜ਼ਰ ਕਿਹੜਾ ਵੇਖਿਆ ਇਸਨੇ ਮੈਨੇ ਨਜਫ ਸੇ ਪਾਇਆ ਤੋ ਜਬ ਮੈਂ ਕਰਮੋ ਬਲਾ ਮੇ ਆਇਆ ਤੋ ਖੁਲਦ ਹਰ ਮਾਤਮੀ ਕੋ ਦੇਤੇ ਹੋਏ ਮੈਨੇ ਖਾਕੇ ਮੈਂ ਦੇਰ ਬਿਲਕੁਲ ਨਹੀਂ ਲਾ ਰਿਹਾ ਮੈਂ ਤੁਹਾਡੀ ਦਾਤ ਦਾ ਇੰਤਜ਼ਾਰ ਨਹੀਂ ਕਰ ਰਿਹਾ ਬਸ ਮੈਂ ਆਪਣੇ ਪਿਓ ਦੀ ਜੁੱਤੀ ਸਿੱਧੀ ਕਰਨਾ ਸੀ ਉਹ ਮੈਂ ਕਰ ਲਈ ਜੇ ਮਾਲਿਕ ਨੇ ਸਾਰੇ ਸਲਾਮਤ ਰੱਖੇ ਇਹਨਾਂ ਦੀ ਵਜ੍ਹਾ ਤੋਂ ਸਾਨੂੰ ਆਦਤ ਪਈ ਕਿ ਅਸੀਂ ਅਜ਼ਾਦੀ ਕਰਨੀ ਹੈ 14 ਜੂਨ ਹਿਜਾਬ ਅੱਲਾ ਦਾ ਮਾਤਮ ਬਾਨੀ ਨੇ ਬਾਬਾ ਜਾਨ ਤਾਰੀਖ ਵੀ ਇਹਨਾਂ ਦੇ ਖਾਈਏ ਜਦੋਂ ਵੀ ਇਹਨਾਂ ਹੁਕਮ ਕੀਤੀ ਹੈ ਅਜ਼ਾਦੀ ਕਰਾ ਰਹੇ ਹਾਂ ਲੋ ਕਸੀਦਾ ਤੁਹਾਡੇ ਵਾਸਤੇ ਪੜ੍ਹਾ ਅੱਛਾ ਬਿਸਮਿਲ੍ਲਾ 5 ਜਨਵਰੀ ਆ ਜੀ ਵਲੀ ਕਾ ਨੂਰੇ ਹਕੀਕਤ ਭੁਲਾ ਨਾ ਪਾਓਗੇ ਵਲੀ ਕਾ ਨੂਰੇ ਹਕੀਕਤ ਛੁਪਾ ਨਾ ਪਾਓਗੇ ਨਮਾਜ਼ ਰੋਜ਼ਾ ਬੁਗਜ਼ ਮੇ ਬਚਾ ਨਾ ਪਾਓਗੇ ਹਜ਼ਾਰ ਸਾਜ਼ਿਸ਼ੇ ਤੂੰ ਕਰਕੇ ਦੇਖ ਲੈ ਮੁੱਲਾ ਜੋ ਹਕ ਨਬੀ ਨੇ ਕਹਾ ਹੈ ਮਿਟਾ ਨਾ ਪਾਓਗੇ ਜਬ ਤੱਕ ਕਾਇਮ ਕਾਬਾ ਹੈ ਜਬ ਤੱਕ ਕਾਇਮ ਕਾਬਾ ਹੈ ਜਬ ਤੱਕ ਕਾਇਮ ਕਾਬਾ ਹੈ ਨਾਮ ਅਲੀ ਕਾ ਚਾਚਾ ਜੀ ਮੇਰੇ
ਮਿਹਰਬਾਨੀ ਖੈਰਾਤ ਤੁਸੀਂ ਦੇ ਰਹੇ ਹੋ, ਮੇਰੇ ਮਾਤਮੀ ਦੇ ਰਹੇ ਨੇ, ਇਹ ਜਿਹੜੇ ਬੰਦੇ ਖੜੇ ਨੇ ਨਾ, ਇਹਨਾਂ ਵਾਸਤੇ ਇੱਕ ਜੁਮਲਾ ਪੜ੍ਹਨ ਲੱਗਾ ਮੈਂ, ਦੇਖਾਂ ਇਹ ਕਿਤਨਾ ਅਲੀ ਨੂੰ ਮੰਨਦੇ ਨੇ। ਬੰਦੇ ਉੱਚੀ ਉੱਚੀ ਨਾਰਾ ਮਾਰਦੇ ਨੇ, ਗੁਲਾਮ ਹੈ, ਗੁਲਾਮ ਹੈ, ਰਸੂਲ ਕੇ ਗੁਲਾਮ ਹੈ, ਗੁਲਾਮੀ ਰਸੂਲ ਮੇਂ ਮੌਤ ਵੀ ਕਬੂਲ ਹੈ। ਉਹ ਦਾਤ ਤੇ ਦਿੰਦੇ ਨਹੀਂ, ਮੌਤ ਤੇ ਬਹੁਤ ਦੂਰ ਦੀ ਗੱਲ ਹੈ। ਹਜੇ ਵੀ ਕਈ ਚੁੱਪ ਬੈਠੇ ਨੇ, ਛੱਡਦੇ ਨਹੀਂ ਕਰੰਟ ਦਿੰਦੇ ਯਾਰ। ਹਰ ਵਕਤ ਜੋ ਆਦਮ ਕੀ ਸ਼ਰੀਅਤ ਸੇ ਬੜਾ ਹੈ, ਸ਼ਰੀਅਤ ਸੇ ਬੜਾ ਹੈ, ਹਰ ਵਕਤ ਜੋ ਆਦਮ ਕੀ ਸ਼ਰੀਅਤ ਸੇ ਬੜਾ ਹੈ, ਉਸ ਬਾਪ ਕਾ ਬੇਟਾ ਹੈ ਤੋ ਕਿਉਂ ਭੌਂਕ ਰਹਾ ਹੈ। ਲਿਖਾ ਹੈ ਜਿਸਕੇ ਟੁਕੜੋਂ ਪੇ ਜ਼ਮਾਨੇ ਮੇਂ ਤੇਰਾ ਪਲਨਾ, ਲਿਖਾ ਹੈ ਜਿਸਕੇ ਟੁਕੜੋਂ ਪੇ ਜ਼ਮਾਨੇ ਮੇਂ ਤੇਰਾ ਪਲਨਾ, ਲਿਖਾ ਹੈ ਜਿਸਕੇ ਟੁਕੜੋਂ ਪੇ ਜ਼ਮਾਨੇ ਮੇਂ ਤੇਰਾ ਪਲਨਾ, ਯਹਾਂ ਭੀ ਉਸੇ ਜਲਤੇ ਹੋ ਵਹਾਂ ਭੀ ਤੂਨੇ ਹੈ ਜਲਨਾ, ਜਬ ਤੱਕ ਅੱਲਾ ਅੱਲਾ ਹੈ, ਜਬ ਤੱਕ ਅੱਲਾ ਅੱਲਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਅੱਛਾ ਜਿਹਨਾਂ ਜਿਹਨਾਂ ਨੂੰ ਆਪਣੇ ਵਕਤ ਦੇ ਇਮਾਮ ਤੇ ਯਕੀਨ ਹੈ, ਔਰ ਜਿਹਨਾਂ ਨੂੰ ਯਕੀਨ ਹੈ ਕਿ ਉਹ ਇਸ ਸਾਲ ਕਰਬਲਾ ਜਾਣਗੇ, ਜਿਹਨਾਂ ਨੂੰ ਹੈ ਯਕੀਨ, ਉਹ ਮੇਰੇ ਨਾਲ ਬੋਲਣ ਕਿ ਨਾਮ ਅਲੀ ਕਾ ਜ਼ਿੰਦਾ ਹੈ, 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 ਨਾਮ ਅਲੀ ਕਾ ਜ਼ਿੰਦਾ ਹੈ। ਇਹ ਚਦਰ ਵਾਲੇ ਕੌਣ ਹੋ ਨਹੀਂ ਹੈ, ਜ਼ਿੰਦਾ ਹੈ ਨਾਮ ਅਲੀ ਕਾ, ਜ਼ਿੰਦਾ ਹੈ ਨਾਮ ਅਲੀ ਕਾ। ਬਾਓ ਜੀ ਕੀ ਕਲਾਇੰਟ ਬਾਦਸ਼ਾਹ ਜੀ, ਤੋਹਫਾ ਇਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਕਰਬਲਾ ਜਾਣਾ ਹੈ, ਆਪਣੇ ਪਾਸਪੋਰਟ ਨੂੰ ਹਥੇਲੀ ਤੇ ਰੱਖਣ, ਆਪਣੇ ਬਾਦਸ਼ਾਹ ਦੀ ਬਾਰਗਾਹ ਸਜਦਾ ਰੇਜ਼ ਹੋ ਕੇ ਆਪਣੇ ਕਰਬਲਾ ਜਾਣ ਦੀ ਸਟੈਂਪ ਲਵਾਉਣ। ਮੁਹੰਮਦ ਕੋਈ ਕਾਬੇ ਸੇ ਮਿਲਾ ਹੈ, ਮੁਹੰਮਦ ਕੋਈ ਕਾਬੇ ਸੇ ਮਿਲਾ ਹੈ, ਮੁਹੰਮਦ ਕੋਈ ਕਾਬੇ ਸੇ ਮਿਲਾ ਹੈ, ਅਲੀ ਹਰ ਹਾਲ ਮੇਂ ਨਫਸੇ ਖੁਦਾ ਹੈ, ਹਰ ਹਾਲ ਮੇਂ ਨਫਸੇ ਖੁਦਾ ਹੈ, ਅਲੀ ਹਰ ਹਾਲ ਮੇਂ ਨਫਸੇ ਖੁਦਾ ਹੈ, ਯੇ ਜ਼ਾਹਿਰ ਹੋ ਕੇ ਵੀ ਗਾਇਬ ਰਹਾ ਹੈ, ਯੇ ਜ਼ਾਹਿਰ ਹੋ ਕੇ ਵੀ ਗਾਇਬ ਰਹਾ ਹੈ, ਜ਼ਾਹਿਰ ਹੋ ਕੇ ਵੀ ਗਾਇਬ ਰਹਾ ਹੈ, ਅਲੀ ਅਲਹਮਦੁਲਿਲਾ ਮੇਂ ਛੁਪਾ ਹੈ, ਅਲੀ ਅਲਹਮਦੁਲਿਲਾ ਮੇਂ ਛੁਪਾ ਹੈ, ਅਲੀ ਅਲਹਮਦੁਲਿਲਾ ਮੇਂ ਛੁਪਾ ਹੈ, ਨਬੀ ਕੇ ਬਾਦ ਯੇ ਸਬਸੇ ਬੜਾ ਹੈ, ਨਬੀ ਕੇ ਬਾਦ ਯੇ ਸਬਸੇ ਬੜਾ ਹੈ, ਨਬੀ ਕੇ ਬਾਦ ਯੇ ਸਬਸੇ ਬੜਾ ਹੈ, ਅਲੀ ਜਬ ਸਾਕੀਏ ਕੋ ਸਰ ਹੁਆ ਹੈ, ਅਲੀ ਜਬ ਸਾਕੀਏ ਕੋ ਸਰ ਹੁਆ ਹੈ, ਕਿਸੀ ਕਮ ਜ਼ੈਫ ਕੀ ਔਕਾਤ ਕਿਆ ਹੈ, ਕਿਸੀ ਕਮ ਜ਼ੈਫ ਕੀ ਔਕਾਤ ਕਿਆ ਹੈ, ਕਿਸੀ ਕਮ ਜ਼ੈਫ ਕੀ ਔਕਾਤ ਕਿਆ ਹੈ, ਕਿ ਜਬ ਖੁਦ ਕਿਬਰੀਆ ਨੇ ਵੀ ਕਹਾ ਹੈ, ਜਬ ਤੱਕ ਰੱਬ ਕਾ ਚਿਹਰਾ ਹੈ, ਜਬ ਤੱਕ ਰੱਬ ਕਾ ਚਿਹਰਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਹਰੀ ਹੱਕ ਹਰੀ ਹੱਕ, ਨਾਮ ਅਲੀ ਕਾ ਜ਼ਿੰਦਾ ਹੈ, ਅਲੀ ਕਾ ਜ਼ਿੰਦਾ ਹੈ, ਨਾਮ ਅਲੀ ਕਾ ਜ਼ਿੰਦਾ ਹੈ। ਇਹ ਸਿਰਫ ਤੇਰੇ ਇਕੱਲੇ ਵਾਸਤੇ ਸ਼ੇਰ ਹੈ ਮੇਰਾ ਪੁੱਤਰਾ, ਪਿੱਛੇ ਤੇਰੇ ਕੋਈ ਨਹੀਂ, ਸਿਰਫ ਤੂੰ ਚੁੱਪ ਬੈਠਾ ਏਡੇ ਪੂਰੇ ਮਜਮੇ 'ਚ, ਹੁਣ ਹੱਥ ਆ ਰਹੇ ਮੇਰੇ ਕਹਿਣ ਤੇ, ਇਹ ਸ਼ੇਰ ਤੇਰੇ ਵਾਸਤੇ। ਬਾਜਤਰੀ ਸ਼ਾਹ ਜੀ ਸਰਕਾਰ, ਬਹੁਤ ਆਮ ਸ਼ਾਹ ਸਰ ਸੈਦ, ਇਹ ਸ਼ੇਰ ਤੇ ਦਾਦ ਮੈਨੂੰ ਉਸ ਬੰਦੇ ਦੇਣੀ ਹੈ ਜਿਹੜਾ ਬੰਦਾ ਬਿਸਮਿਲ੍ਲਾ ਦੀ ਅਜ਼ਮਤ ਜਾਣਦਾ, ਜਿਹੜੇ ਪਹੁੰਚ ਗਏ ਤੁਹਾਨੂੰ ਮੈਂ ਸਲਾਮ ਕਰਦਾ। ਇਤਨੇ ਢੇਰ ਮਜਮੇ 'ਚ ਕੋਈ ਤੇ ਇੱਕ ਬੰਦਾ ਹੋਏਗਾ ਜਿਹੜਾ ਇਸ ਮਿਆਰ ਤੇ ਖਰਾਬ ਦੇ ਸਕਦਾ। ਆਓ ਸਿਰ ਜਾਣਾ ਸ਼ੇਰ ਤੁਹਾਡੇ ਵਾਸਤੇ ਪਾੜੇ, ਅਲੀ ਹੀ ਆਇਤੋਂ ਕੀ ਇਬਤਦਾ ਹੈ, ਅਲੀ ਹੀ ਆਇਤੋਂ ਕੀ ਇਬਤਦਾ ਹੈ, ਅਲੀ ਹੀ ਆਇਤੋਂ ਕੀ ਇਬਤਦਾ ਹੈ, ਕਦੀ ਆਇਤੋਂ ਕੀ ਇਬਤਦਾ ਹੈ, ਅਲੀ ਹੀ ਵਾਰਿਸ ਸੱਲੇ ਅਲਾ ਹੈ, ਅਲੀ
وارث صلی اللہ ہے علی وارث صلی اللہ ہے علی وارث صلی اللہ ہے علی سے کس لیے تو جل رہا ہے علی سے کس لیے تو جل رہا ہے علی سے کس لیے تو جل رہا ہے علی نبیوں کا بھی مشکل کشا ہے علی نبیوں کا بھی مشکل کشا ہے علی نبیوں کا بھی مشکل کشا ہے علی نے جس گھڑی سجدہ کیا ہے علی نے جس گھڑی سجدہ کیا ہے تو پھر مغرور اللہ بھی ہوا ہے مغرور اللہ بھی ہوا ہے علی کے دشمنوں کی یہ سزا ہے علی کے دشمنوں کی یہ سزا ہے علی کے دشمنوں کی یہ سزا ہے کہ ان کا اب بھی والد لا بوتا ہے جب تک سجدہ کلمہ ہے جب تک سجدہ اچھا جی جی بابا جی بالکل بے شک لو تھی اس گل کی میں خوبصورت گل پچھان دیا کامران دی نہ منو جی میرے پیو نے حکم فرمایا چونکہ ہینڈ پیو اسی جتی انہوں نے سیدھیاں کر کے عزتدار ہو گئے پتہ نہیں کیسے عظیم سائیں نے ملا خان نے اتنے ڈھیر بندے بیٹھے میں کہنے کامران دی نہ منو جس نبی دا کلمہ پڑھ دیو دی تے منو گے بھائی سٹیکر منو گے صدقے شکرے بولے نے تسی منو گے بائی پاس والے منو گے صرف اینج کر دے مینوں پتہ لگ جائے گا منو گے جو علی کا نہیں لڑائی چلتی پئی ہے جی زندہ باد میرے تک پہنچ گیا میں راضی سبحان اللہ شیر مکمل تواڈے واسطے کر رہے ہیں بولے ہوئی بندہ جڑا سرکار نو مندا تے سرکار دی مندا شیر پڑھے گل کڑی آکھ رہے ہیں جو کہے کہ ولایت ضروری نہیں اس کی کوئی عبادت بھی پوری نہیں لا الہ پڑھ کے ایسی برائی نہ کر لا الہ پڑھ کے ایسی برائی نہ کر تو عقیدے سے میرے صدا تو علی کا نہیں وہ
ਜੁੱਤੀਆਂ ਸਜੀਆਂ ਕੀਤੀਆਂ ਬਿਸਮਿਲ੍ਲਾ ਤੁਸੀਂ ਇੱਕ ਵਾਰੀ ਉਹ ਮਿਹਰਬਾਨੀ ਸਾਹਿਬ ਜੀ ਤੁਸੀਂ ਜਿਹੜੇ ਖੈਰਾਤ ਦੇ ਰਹੋ ਜਿਨ੍ਹਾਂ ਦੇ ਮਾਤਮੀਆਂ ਦੇ ਚਿਹਰੇ 'ਤੇ ਰੌਣਕ ਆਈ ਹੈ ਨਾ ਅਲੀ ਦੇ ਨਾਂ ਸੁਣ ਕੇ ਮੈਂ ਤੁਹਾਨੂੰ ਨਾਲ ਮਿਲਾ ਕੇ ਕਹਿਣਾ ਚਾਹ ਰਿਹਾ ਉਹ ਆਖਰੀ ਬੰਦੇ ਤੱਕ ਤੁਸੀਂ ਵੇਖਣਾ ਕਿ ਅਲੀ ਦਾ ਖਾਕ ਯਾਦ ਕਿਸ ਨੂੰ ਹੈ ਸਹੀ ਦੌਰ ਐਸਾ ਆ ਗਿਆ ਬੰਦੇ ਖਾਂਦੇ ਵੀ ਅਲੀ ਦਾ ਨਹੀਂ ਤੇ ਭੌਂਕਦੇ ਵੀ ਅਲੀ ਨੂੰ ਨਹੀਂ ਸ਼ੇਰ ਮੈਂ ਪੜ੍ਹ ਕੇ ਆਓ ਟੀਕਾ ਲਾ ਕੇ ਚੈੱਕ ਕਰਨ ਲੱਗਾ ਸ਼ਹੀਦਾਂ ਦੀ ਇਜਾਜ਼ਤ ਦੇ ਨਾਲ ਆਪਣੇ ਪਿਓ ਦੀ ਮੌਜੂਦਗੀ ਚ ਲਾਉਣ ਲੱਗੇ ਅਸੀਂ ਸਾਰੇ ਕਿਹਦੀ ਔਲਾਦ ਆ ਪਿਛਲੇ ਭੁੱਲ ਗਏ ਸਾਰੇ ਕਿਹਦੀ ਔਲਾਦ ਆ ਜੀ ਚਲੋ ਜ਼ਰਾ ਮੈਨੂੰ ਮੁਤਮਿਨ ਕਰਨਾ ਜਿਹੜੇ ਬੋਲਦੇ ਪਏ ਨੇ ਉਹ ਵੀ ਹਜ਼ਰਤ ਆਦਮ ਦੀ ਔਲਾਦ ਜਿਹੜੇ ਚੁੱਪ ਬੈਠੇ ਨੇ ਜਿਹੜੇ ਇੰਜ ਪਏ ਕਰਦੇ ਨੇ ਸਾਰੇ ਹਜ਼ਰਤ ਆਦਮ ਦੀ ਔਲਾਦ ਸਾਡੇ ਪਿਓ ਦਾ ਇੱਕ ਲੱਗ ਪਏ ਸਫੀਉੱਲਾ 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 ਉਹ ਮੈਨੂੰ ਦੇਖੀ ਭਾਈ ਸਫੀਉੱਲਾ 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 ਮੈਂ ਸ਼ੇਰ ਪੜ੍ਹਿਆ ਤੋ ਜੋ ਨਿਕਲ ਗਈ ਆਖਰੀਆਂ ਸਫੀਉੱਲਾ ਕਾ ਮੁਨ ਕਰ ਤੋ ਸ਼ੈਤਾਨ ਹੈ ਬਲੀਉੱਲਾ ਕਾ ਕੈਸੇ ਮੁਸਲਮਾਨ ਹੈ ਇਮਾਮ ਹੁਸੈਨ ਬਾਦਸ਼ਾਹ 13 ਦਸੰਬਰ ਇਨਸ਼ਾਅੱਲਾ ਬਾਬਾ ਜੀ ਦੇ ਹੁਕਮ ਦੇ ਮੁਤਾਬਿਕ ਇਨਸ਼ਾਅੱਲਾ ਕੋਟ ਬਹਾਦਰ ਨੌਕਰੀ ਦੇਣੀ ਹੈ 1-2 ਵਜੇ ਇਨਸ਼ਾਅੱਲਾ ਇਮਾਮ ਜਮਾਨਾ ਤੁਹਾਨੂੰ ਸਲਾਮਤ ਰੱਖਣ ਢੇਰ ਮਦਾ ਖਾਨ ਤਸੀ ਫਰਮਾਨੇ ਕਸੀਦਾ ਤੇ ਮੇਰਾ ਹੋਰ ਸੀ ਬੜਾ ਦਿਲ ਕੇ ਹੋਰ ਤੁਹਾਨੂੰ ਸੁਣਾਉਣਾ ਬਿਸ ਮੇਰਾ ਪੜ੍ਹਦੇ ਜੀ ਭਾਈ ਪੜ੍ਹਦੇ ਜੀ ਬੰਦੇ ਬੜੇ ਮਾਲਿਕ ਸਲਾਮਤ ਹੋ ਗਏ ਬਾਬਾ ਜੀ ਦਾ ਹੁਕਮ ਹੈ ਉਹ ਹੁਕਮ ਹੀ ਤਮੀਲ ਕਰ ਰਹੇ ਚੂੰਕਿ ਮੇਰੇ ਨਾਨਾ ਜਾਨ ਨਾਜ਼ੁਕ ਹੁਸੈਨ ਬੀਏ ਸਾਹਿਬ ਵੀ ਇੱਥੇ ਨੌਕਰੀ ਦਿੰਦੇ ਨੇ ਉਹ ਵੀ ਪੜ੍ਹਦੇ ਰਹੇ ਤੇ ਮੇਰੇ ਦਿਲ ਮੈਂ ਉਹਨਾਂ ਦੇ ਕਸੀਦਾ ਪੜ੍ਹ ਕੇ ਤੁਹਾਡੇ ਚਿਹਰੇ ਵੇਖਾਂ ਤੁਹਾਡਾ ਦਿਲ ਕਰ ਵੀ ਰਿਹਾ ਕਿ ਉਹ ਸੁਣ ਤੇ ਆਖੇ ਮੈਨੂੰ ਜੈਨਤ ਦੀ ਖਾਹਿਸ਼ ਬੜੀ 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 ਇੱਕ ਬੁਜ਼ਾਰਤ ਪੇਸ਼ ਕਰੇ ਨਾ ਦੁਨੀਆ ਦੇ ਵਿੱਚ ਰਹਿ ਕੇ ਇੱਕ ਬੁਜ਼ਾਰਤ ਪੇਸ਼ ਕਰੇ ਨਾ ਦੁਨੀਆ ਦੇ ਵਿੱਚ ਰਹਿ ਕੇ ਕੌਣ ਹੈ ਜਿਹੜਾ ਦੌਲਤ ਦੇ ਦਰਵਾਜ਼ੇ ਉੱਤੇ ਬਹਿ ਕੇ ਤੇ ਆਖੇ ਮੈਨੂੰ ਜੈਨਤ ਦੀ ਖਾਹਿਸ਼ ਬੜੇ ਜੀ ਮੈਂ ਪੜ੍ਹ ਦਿਲਾ ਦੀ ਹਾਂ ਤੁਹਾਡੀ ਦਾਤ ਅੰਜ਼ਾਨ ਨਿਕਲ ਗਈ ਸਿਰ ਤੋਂ ਸੁਣਾਓ ਭਾਈ ਹਜਰੀ ਬਾਦ ਆ ਜਾ ਹਜਰੀ ਬਾਦ ਆ ਜਾ ਹਜਰੀ ਬਾਦ ਆ ਜਾ ਟੁਰਦਾ ਪਏ ਆਏ ਓਕੇ ਰਸਤੇ ਹੁਕਮ ਰਸੂਲ ਭੁਲਾ ਕੇ ਟੁਰਦਾ ਪਏ ਹੁਕਮ ਰਸੂਲ ਭੁਲਾ ਕੇ ਦੁਨੀਆਦਾਰਾ ਪਿੱਛੇ ਲੱਗੇ ਧੋਖੇ ਦੇ ਵਿੱਚ ਆ ਕੇ ਦੁਨੀਆਦਾਰਾ ਪਿੱਛੇ ਲੱਗੇ ਧੋਖੇ ਦੇ ਵਿੱਚ ਆ ਕੇ ਜਿਹੜੇ ਹਿਰ ਦੀਨ ਦਬਾਨੀ ਉਹਨਾਂ ਦੀ ਕਦਰ ਨਾ ਜਾਣੀ ਤੇ ਕੀਤੀ ਨਾ ਫਰਮਾਨੀ ਹੈ ਗੱਲ ਦੀ ਹੈਰਾਨੀ ਦੁਸ਼ਮਣ ਆ ਰਸੂਲ ਬਣੇ ਪਟੜੀ ਉੱਤੋਂ ਲੈ ਕੇ ਦੁਸ਼ਮਣ ਆ ਰਸੂਲ ਬਣੇ ਪਟੜੀ ਉੱਤੋਂ ਲੈ ਕੇ ਜਿਨ੍ਹਾਂ ਦੇ ਕੋਲ ਜੰਨਤ ਨਹੀਂ ਉਹਨਾਂ ਦੇ ਪੈਰੀ ਪੈ ਕੇ ਤੇ ਆਖੇ ਮੈਨੂੰ ਜੈਨਤ ਦੀ ਖਾਹਿਸ਼ ਬਣੇ ਇੱਥੇ ਇਕਲਾ ਦਾ ਹੋਰ ਰੁਕਣਾ ਇੱਕ ਸ਼ੇਰ ਹੋਰ ਤੁਹਾਨੂੰ ਸੁਣਾ ਰਿਹਾ ਇਹ ਸ਼ੇਰ ਤੇ ਦਾਦ ਉਹ ਬੰਦਾ ਦੇਵੇ ਜਿਹੜਾ ਪਾਕ ਬੀਬੀ ਦੇ ਦੁਸ਼ਮਣਾਂ ਤੇ ਲਾਨਤ ਕਰਨਾ ਵੱਡੀ ਇਬਾਦਤ ਸਮਝਦਾ ਹੈ ਬਾਕੀ ਭਾਵੇਂ ਕੋਈ ਨਾ ਬੋਲੇ ਸ਼ੇਰ ਬਾਣੇ ਉਹ ਭਾਈ ਹਜੇ ਵੀ ਸੁਣ ਲੈ ਤੂੰ ਭਾਵੇਂ 100 ਧੀਆਂ ਆਖ ਭਾਵੇਂ 50 ਆਖ ਭਾਵੇਂ 10 ਆਖ ਰਾਜ਼ੀ ਤੁਹਾਡੇ ਕੋਲ ਇੱਕ ਵੀ ਨਹੀਂ ਗਈ ਮੈਂ ਸ਼ੇਰ ਬਾਣੇ ਕਰ ਗੜੀ ਆਖ ਰਿਹਾ ਜੈ ਪੈਗੰਬਰ ਕੀਤੇ ਰੱਬ ਨੇ 14 ਤਬਕ ਬਣਾਏ ਜੈ ਪੈਗੰਬਰ ਕੀਤੇ ਰੱਬ ਨੇ 14 ਤਬਕ ਬਣਾਏ ਉਹਦੀ ਪਿਆਰੀ ਹੁੰਦਾ ਹਿੱਸਾ ਇੱਕੋ ਦੀ ਜ਼ਹਰਾ ਹੈ ਉਹਦੀ ਪਿਆਰੀ ਹੁੰਦਾ ਹਿੱਸਾ ਇੱਕੋ ਦੀ ਜ਼ਹਰਾ ਹੈ ਬਾਬਾ ਪਾਕ ਪੈਗੰਬਰ ਤੇ ਸ਼ੌਹਰ ਸਾਕੀ ਕੌਸਰ ਤੇ ਬਚੜੇ ਖੁੱਲਦੇ ਅਫਸਰ ਫਰਿਸ਼ਤੇ ਦਰਦੇ ਨੌਕਰ ਜੈਂਦੇ ਘਰ ਵਿੱਚ ਪਾਕ ਮੁਹੰਮਦ ਉਹਨੇ ਇਜਾਜ਼ਤ ਲੈ ਕੇ ਜੈਂਦੇ ਘਰ ਵਿੱਚ ਪਾਕ ਮੁਹੰਮਦ ਉਹਨੇ ਇਜਾਜ਼ਤ ਲੈ ਕੇ ਉਸੇ ਪਾਕ ਬਤੂਲ ਦਾ ਸਾਰੀ ਜ਼ਿੰਦਗੀ ਦੁਸ਼ਮਣ ਲੈ ਕੇ ਤੇ
ਤੁਸੀਂ ਨੇੜੇ ਨਾਰਾ ਹੈਦਰੀ ਆਖਿਆ, ਇਹ ਸਪੀਕਰ ਦੇ ਨੇੜੇ ਬੈਠੇ ਭਾਈ ਨੇ ਯਾ ਅਲੀ ਨਹੀਂ ਆਖਿਆ, ਤੁਸੀਂ ਨਹੀਂ ਆਖਿਆ, ਕਿਤੇ ਹੋਰ ਨਾ ਵੇਖੋ ਤੁਸੀਂ ਨਹੀਂ ਆਖਿਆ ਯਾ ਅਲੀ ਯਾ ਅਲੀ। ਜੀ ਮੈਂ ਨੌਕਰਾਂ, ਮੈਨੂੰ ਪਤਾ ਜੀ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਪਾੜੇ ਸ਼ੇਰ ਯਾ ਅਲੀ ਯਾ ਅਲੀ। ਅੱਛਾ, ਜਿੰਨਾ ਜਿੰਨਾ ਕਰਬਲਾ ਜਾਣਾ ਹੱਥ ਬੁਲੰਦ ਕਰਕੇ ਉੱਚਾ ਅਲੀ ਲਾਲ ਕਲੰਦਰ। ਅੱਛਾ, ਬੰਦਾ ਮੇਰੇ ਬਹਿ ਕੇ ਨਾ ਬੋਲੇ ਫਿਰ ਅੰਦਰੋਂ ਤਕਲੀਫ ਹੁੰਦੀ ਯਾਰ। ਅਲੀ ਦੇ ਨਾਂ ਤੇ ਬੋਲਿਆ ਕਰੋ, ਮੇਰੀ ਜ਼ਾਤ ਵਾਸਤੇ ਨਹੀਂ ਬੋਲਣਾ, ਅਲੀ ਦੇ ਨਾਂ ਵਾਸਤੇ ਬੋਲਣਾ। ਉਹ ਜਿਹਦੇ ਨਾਂ ਲੈ ਕੇ ਹਲਾਲ ਹਰਾਮ ਚ ਫਰਕ ਆ ਜਾਂਦਾ ਉਹਦੇ ਨਾਂ ਲੈਣਾ। ਬੰਦਿਆਂ ਦੀ ਇੱਜ਼ਤ ਅਲੀ ਦੇ ਨਾਂ ਲੈ ਕੇ ਵੱਧਦੀ ਹੈ, ਅਲੀ ਨੂੰ ਮੰਨ ਕੇ ਇੱਜ਼ਤ ਵੱਧਦੀ ਹੈ। ਜਿਸ ਸ਼ੇਰ ਵਾਸਤੇ ਹੁਕਮ ਕੀਤਾ ਹੈ, ਹੁਸੈਨ ਜਵਾਨਾਂ ਨੇ ਜੰਨਤ ਦਾ ਸਰਦਾਰ। ਕਿਆ ਬਾਤ ਹੈ ਅਲ ਅੱਬਾਸ ਵਾਲਿਆਂ ਦੀ, ਕੈਸਾ ਇਹਨਾਂ ਅੱਧੀ ਤੋਂ ਜ਼ਿਆਦਾ ਦਾਦ ਇਹਨਾਂ ਦੀ ਹੈ, ਪਤਾ ਤੁਹਾਨੂੰ। ਇਹ ਜ਼ਾਕਰ ਨੂੰ ਲੈ ਕੇ ਟੁਰਦੇ ਨੇ ਬਾਈ ਬਾਬਾ ਜੀ। ਹੁਸੈਨ ਜਵਾਨਾਂ ਨੇ ਜੰਨਤ ਦਾ ਸਰਦਾਰ, ਹਸਨੈਨ ਜਵਾਨਾਂ ਨੇ ਜੰਨਤ ਦਾ ਸਰਦਾਰ। ਚਾਚਾ ਜੇ ਠੰਡ ਘੱਟ ਲੱਗਦੀ ਹੋਵੇ ਤੇ ਸ਼ੇਰ ਤੈਨੂੰ ਸੁਣਾਵਾ। ਜੰਨਤ ਦੇ ਵਸਨੀਕ ਇੱਕ ਜਵਾਨਾਂ ਦਾ ਸਰਦਾਰ ਹੁਸੈਨੇ, ਜੰਨਤ ਦੇ ਵਸਨੀਕ ਜਵਾਨਾਂ ਦਾ ਸਰਦਾਰ ਹੁਸੈਨੇ। ਮਾਏ ਦੀ ਕੋਨੈਨ ਦੀ ਮਲਕਾ ਖੁਲਦ ਬਰੀਨ ਦੀ ਸੈਣੇ, ਮਾਏ ਦੀ ਕੋਨੈਨ ਦੀ ਮਲਕਾ ਖੁਲਦ ਬਰੀਨ ਦੀ ਸੈਣੇ। ਨਾਨਾ ਸ਼ਾਫੀ ਮਾਸ਼ਰ ਤਪਿਓ ਤਕਦੀਰ ਤੇ ਕਾਦਰ, ਮੇਰਾ ਪੈਸਨ ਦਾ ਦਿਲ ਪਰ ਤੇ ਆਪ ਖੁਦਾ ਦਾ ਨਾਸਰ। ਜੈਂਦਾ ਘੋੜਾ ਬਣੇ ਮੁਹੰਮਦ ਅਸਾਬਾ ਵਿੱਚ ਰਹਿ ਕੇ, ਜੈਂਦਾ ਘੋੜਾ ਬਣੇ ਮੁਹੰਮਦ ਅਸਾਬਾ ਵਿੱਚ ਰਹਿ ਕੇ, ਉਹ ਹੁਸੈਨ ਦਾ ਘੋੜਾ ਰੋਕੇ ਹੱਥ ਕਲਾਸ਼ਨ ਲੈ ਕੇ, ਤੇ ਆਖੇ ਮੈਨੂੰ ਜੰਨਤ ਦੀ ਖਾਹਿਸ਼ ਬਣੇ। ਕਿਉਂ ਬਾਬਾ ਜੀ ਕਹਿ ਰਹੇ ਨੇ? ਇੱਥੇ ਮੈਂ ਛੋੜ ਦਿੰਦਾ, ਹੱਕ ਸੀ ਛੋੜ ਦਿੰਦਾ। ਬਾਬਾ ਜੀ ਨੇ ਹੁਕਮ ਕੀਤਾ, ਮੈਂ ਦੋ ਲਾਈਨਾਂ ਪੜ੍ਹ ਕੇ ਦੇਖ ਲੈਣਾ, ਉਹ ਇਹਨਾਂ ਦੇ ਹੁਕਮ ਤੇ ਚੁੱਕੇ ਵਾਜਿਬ ਨਹੀਂ ਹੋ ਜਾਵੇ। ਅੱਗੇ ਮੈਂ ਦੇਖਾਂ, ਅਗਰ ਤੁਸੀਂ ਸਾਥ ਦਿਓਗੇ ਤੇ ਸ਼ੇਰ ਪੜ੍ਹ ਦੇਗਾ, ਨਹੀਂ ਤੇ ਇਸ ਤੇ ਆਈ ਲਈ ਆਈ ਲਈ। ਅਕਬਰ ਤੁਝੇ ਮਾਫੀ ਮੰਗੇ ਜੁਮਲਾ ਪੜਾ ਮੇਰੇ ਤੋਂ ਪਹਿਲੇ। ਮੈਂ ਨੌਕਰ ਹਾਂ ਜੀ, ਮੈਂ ਬਾਬਾ ਜੀ ਨੌਕਰ ਹਾਂ।
ਭਾਈ ਤਨਵੀਰ ਅਲੀ ਸਾਹਿਬ ਪਾਕ ਵੀ ਨੇ ਤੁਹਾਡੇ ਤੇ ਕਰਮ ਕੀਤਾ ਮੈਂ ਸਾਹਿਬ ਦਾ ਮੈਂ ਇੱਕ ਵਹਿਣ ਇੱਕ ਬਜ਼ੁਰਗਾਂ ਦਾ ਪੜ੍ਹਨ ਲੱਗਾ ਮੇਰੇ ਬਾਅਦ ਬੈਠੇ ਨੇ ਕਿਬਲਾ ਅਲਵੀ ਸਾਹਿਬ ਅਲੀ ਬਾਸ ਅਲਵੀ ਸਾਹਿਬ ਮੈਂ ਉਹਨਾਂ ਬਜ਼ੁਰਗਾਂ ਦਾ ਇੱਕ ਵਹਿਣ ਪੜ੍ਹਨ ਲੱਗਾ ਜਿਹਨਾਂ ਦਾ ਵਹਿਣ ਲਿਖੀ ਨੇ ਯਕੀਨਨ ਖਿਆਮਤ ਤੱਕ ਵੀ ਲੋਕ ਪੜ੍ਹਨ ਤੋਂ ਲੋਕ ਲਿਆ ਕਰ ਸਕਦੇ ਅੱਲਾ ਅੱਲਾ ਮਕਾਮ ਜ਼ੈਨਬ ਦਾ ਅੱਲਾ ਅੱਲਾ ਓ ਮਾਂ ਇੱਕ ਵਧੀ ਜਿਹੜੀ ਗੁਰਖੀਆਂ ਚ ਪਲਦੀ ਹੈ ਜ਼ੈਨਬ ਦਾ ਅੱਲਾ ਅੱਲਾ ਇਹਦਾ ਬਾਬਾ ਜਹਾਂ ਦੀ ਜ਼ੀਨਤ ਹੈ ਪਿਓ ਦੀ ਜ਼ੀਨਤ ਨਾਮ ਤੁਹਾਡੀ ਜੁੱਤੀਆਂ ਸਿੱਧੀਆਂ ਕਰਕੇ ਪਤਾ ਨਹੀਂ ਕਿਤਨੇ ਬੰਦੇ ਸਰਦਾਰ ਹੋ ਰਹੇ ਮਾਲੀ ਭਾਈ ਸਰਦਾਰ ਸਾਹਿਬ ਇਸ ਤਾਂ ਵਕਤਾਂ ਇਜ਼ਾਫਾ ਕਰੇ ਇਹ ਝੋਲੀ ਚਾਹ ਕੇ ਤੁਹਾਡੇ ਹੱਥ ਦੁਆ ਮੰਗ ਰਿਹਾ ਮਾਲਿਕ ਤੁਹਾਨੂੰ ਇਸ ਸਾਲ ਸ਼ਾਮ ਲੈ ਜਾ ਬਲਤਰੀ ਸ਼ਾਹ ਜੀ ਆਮੀਨ ਆਪਣਾ ਤੁਸੀਂ ਇਹਨਾਂ ਮੋਮਨੀਨ ਵਾਸਤੇ ਸਰਦਾਰ ਵਾਸਤੇ ਅਲੀ ਦੀ ਇਸ ਤਾਂ ਅਲੀ ਜੀ ਜਿਹਨਾਂ ਨਾਲ ਦਰੋਜ ਤੇ ਵੱਲ ਲਾਈਏ ਮੈਂ ਗੁਲਾਮ ਜੱਬਾ ਸਾਹਿਬ ਉਹ ਗੱਲ ਕਰਨ ਲੱਗਾ ਜਿਹੜੀ ਤੁਹਾਡੇ ਨਾਲ ਕੀਤੀ ਨਾਨੇ ਦੇ ਰੋਜ਼ ਤਿਆਗ ਕੇ ਹੱਥ ਜੋੜ ਕੇ ਦੀ ਨਾਨਾ ਮੈਂ ਵੱਲ ਸ਼ਾਮ ਕਬਰ ਫਟੀਏ ਕਬਰ ਥੋੜੀ ਰਿਸਾਲ ਤੇ ਮੈਂ ਬਾਰਾਇਣ ਦੀ ਦੇ ਪਾਸ ਵੇਖ ਕੇ ਮੇਰੀ ਧੀੜੀ ਪਹਿਲੇ ਵੀ ਵੱਲ ਕੇ ਆਈ ਹੈ ਜਿਹੜੇ ਬਾਗੀ ਸੜਦੇ ਹਨ ਉਹਨਾਂ ਕੋਲੋਂ ਨਮਾਜ਼ੀ ਸੜਾਇਆ ਆਪਣੀ ਤਤਹੀਰ ਵਾਲੀ ਚਾਦਰ ਲੁਟਾਈਏ ਹੁਣ ਵਾਪਸ ਕਿਉਂ ਪਈ ਬਹਿਣੀ ਹੈ ਸੰਦੇਕੇ ਦੀ ਨਾਨਾ ਮੇਰੀ ਵੱਡੀ ਮਜਬੂਰੀ ਹੈ ਆਵਾਜ਼ ਆਈ ਮੇਰੀ ਦੀ ਕਿਹੜੀ ਮਜਬੂਰੀ ਹੈ ਜ਼ਖਮੀ ਮਥਾ ਨਾਨੇ ਦੀ ਕਬਰ ਤੇ ਮਾਰ ਕੇ ਸੈਂਡੋ ਕਿਆ ਦੀ ਨਾਨਾ ਸ਼ਾਮ ਤੋਂ ਦੂਰ ਬੋ ਮਦੀਨਾ ਹੈ ਉੱਥੇ ਕੱਲੀ ਮੇਰੀ ਸਕੀਨਾ ਹੈ ਸਹੀ ਨੂੰ ਮਾਫ ਕਰ ਦੇਣਾ ਮਾਲਿਕ ਨਸੀਬ ਕਰੇ ਮਾਲਿਕ ਜਿਹੜੇ ਆਏ ਨੀ ਕਹਿ ਸਕੇ ਸੈਂਡ ਮੂੰਹ ਤੇ ਮਾਤਮ ਕਰਕੇ ਦੀ ਨਾਨਾ ਸ਼ਾਮ ਤੋਂ